कि डॉक्टरों वालों या मेडिकल अफसर वालों टीमों वालों एक खदशे जताए गए थे कोरोना की दूजी लहर वेले कि जी ऑक्सीजन आदि घाट हो सकती है बहुत ज़्यादा इन्हों रिकॉर्ड ने इन्हों आप कमेटियां ने जताए ने जिड़िया नॉन बीजेपी स्टेट से उन्होंने पैसे भी घट दिए गए उन्होंने वैक्सीन भी घट दिता गया तो उन्होंने खिलाफ प्रोपेगेंडा भी करा गया भी इन्होंने तो कोरोना हैंडल नहीं होंगे जे यूपी एक बंदा आपके फेसबुक से पा दिया कि ऑक्सीजन का कोई सिलेंडर प्रबंध कर दो उन्होंने तो अंदर कर देंगे ने जोड़ा बंदा यह कहता भी 3 लाख ये ऑर्गन क्ढे जा रहे हैं वीडियो पा दिता झूठी मोहाली के हस्पताल की भी 5वें फ्लोर से क्ढे जा रहे उसे फ्लोर 5वां है ही तो उन्होंने कुछ नहीं कहा जाता वो कहते हैं मोदी साहब मौतों पर रोए मोदी साहब 3,37,000 मौत पर नहीं रोए मोदी साहब की छवि धूमड़ हो रही थी वो रोए ने सैकेंड वेव जो मौत हुई तो सैकेंड वेव का सवाल कर बड़ा राइट सवाल कर लोगों को गुमराह कर गलोए पी के होजूगा गोहा मल के होजूगा गऊमूत्र पी के ठीक होजूगा तो अपनी इम्यूनिटी तकड़ी कर लो फलाने फल खा के होजूगा जबकि उन्होंने कोई भूमिका नहीं है वैक्सीन नू लैके लोगों के बड़े मतभेद ने दो तीन तरह के जो टीके मार्केट या हस्पताल चल रहे हैं असी तुहाड़ी राय जाननी चाहवांगे कि किहड़ा टीका जिहड़ा लोगों को लगवाना चाहिए 25 तरीक तक 11,717 केस ब्लैक फंगस के 1 से 25 मई तक तो 300 मौत सिर्फ वो घाट पाता दुनिया च और उस 1 तरीक तो 25 तरीक तक 80,300 तो उपर वध केस हो गए थी करोना के 80 लाख तो 1 लाख के करीब 99,400 कुछ मौत हुई थी वो किसी ने दस ही नहीं सत श्री अकाल जी तुसी देख रहे हो प्रवासी टीवी ते मैं तुहाड़ा दोस्त सफर करोना महामारी चल रही है इहदी दूजी लहर दे नाल पूरा जिहड़ा देश है जूझ रहा है पंजाब भी पूरे देश दे विच इक अजिही स्टेट है जो करोना महामारी दे नाल जूझ रही है पर करोना महामारी नूं लैके एक ब्लैक फंगस दी बीमारी आई आ ते टीकाकरण नूं लैके वैक्सीन नूं लैके लोकां दे विच बड़े सारे मतभेद ने बड़ियां सारियां अफवाहां ने जिहड़ियां उह चर्चावां ते ने बहुत सारे पिंडां दे विच लोकी तरजीह दे भी रहे ने टीकाकरण नूं ते बहुत सारे पिंडां दे विच तरजीह नहीं दे रहे उत्थे ही गर्भवती औरतों के लिए भी जिहड़ा एक शंका की घड़ी जिहड़ी चल रही है कि उन्होंने जिहड़ा टीकाकरण आ उह लगवाउणा चाहिए या नहीं साढ़े नाल सीनियर मैडिकल अफसर डॉक्टर प्यारे लाल गर्ग जी ने आपां उन्होंने नाल गलबात करांगे करोना के हर सवाल नूं लैके डॉक्टर साहब पहला तो तुहाडा बहुत बहुत स्वागत है जी तुसीं सानूं वक्त दिता शुक्रिया जी बहुत बहुत डॉक्टर साहब तुसीं करोना की पहली तो दूजी लहर के जिहड़ा फर्क ने किवें देखदे हो दोनों लहरां के फर्क नूं देखो ये एक्चुअली जी दूजी लहर है ना वो ये नहीं है कि कोई नवी गल है ये पहले ही पता सी कि वार बार लहर चाहेगा वेव्स हो दूजी गल रूप बदलता अपना तो दूजी बारी ने रूप बदल के आया कोई इंग्लैंड का कोई कोई नंबर कोई कोई नंबर नंबर बसेरे ने क्योंकि वायरस बहुत ज़्यादा अपने रूप बना लेंदा बहुत रूप ही है असल तो इस करके दूजी बारी जी लहर आई है फर्क वह यह होया कि पहली लहर वेले जे घर च एक बंदा करोना का मरीज बन गया सी तो आम तौर पर यह नहीं है वो बाकी 4 जीव भी बन गए जिन्हें साढ़े को रिपोर्टा आदियां सी हूँ इस बार ये इसी भी इनफेक्टिव ज़्यादा सी तो जे घर च एक होगा तो 4-4, 5-5 जीव सारे इकट्ठे पै गए सारे करोना एक दूजे दिन कोई तीजे दिन सो इस करके इन्ना तो फर्क सी दूजा यदा सी तेजी नाल क्योंकि वध्या जिथे उदों 1 लाख केस भारत आने लग गया से इतने 4 लाख तो उपर आने लग गया रोज़ तो वो सारी तसली हालांकि उदों भी ऑक्सीजन की घाट बेड की घाट हुई तो हूँ होर ज़्यादा पैदा होगी क्योंकि सरकार ने सिख्या नहीं ना सूबा सरकार ने ना केंद्र सरकार ने असल तो केंद्र सरकार के हाथ से सारा कुछ जब एपीडेमिक एक्ट पेंडेमिक एक्ट लाता उन्होंने तो डिजास्टर मैनेजमेंट एक्ट लाता उदों मुड़ के जिम्मेवारी तो उन्होंने उन्होंने इतने डिटरमिन भी करते रहे हूँ भी जिमें टीका भी जड़ा है टीका कि ग्रुप वास्ते कि मिलना है पैसे पंजाब सरकार ने खर्चने ने टीके मिलने किन्ने ने उन्होंने तय करना कि ग्रुप वास्ते मिलने ने सो इस करके जब केंद्र के हाथ सारा कुछ सी केंद्र ने ना ऑक्सीजन का प्रबंध कराया ना बैड्स का प्रबंध कराया जिहड़ा समान खरीदा चाहे वेंटीलेटर खरीदे चाहे RT-PCR किटा खरीदियाँ चाहे उन्होंने रैपिड किटा खरीदियाँ चाहे उन्होंने PPE किटा खरीदियाँ जिहड़ा भी साजो समान खरीदा उन्होंने उन्होंने आपकी करप्शन का मौका बना लिया डॉक्टर साहब तुम सरकार की गल की कि सरकार नाकाम रही है कि डॉक्टर वालों या मेडिकल अफसर वालों टीमों वालों एक खदशे जताए गए थे करोना की दूजी लहर वेले कि जी ऑक्सीजन आदि घाट हो सकती है बहुत ज़्यादा इन्हों रिकॉर्ड
ने, इन्हां दी आपदियां कमेटियां ने जताए ने, ICMR ने जताए ने, पर इन्हां ने बोधर नहीं करिया। इन्हां नूं तां अप्रैल मई च कहता सी भी ऑक्सीजन की घाट है, क्योंकि उदों भी घट पई सी थोड़ी जी, उदों इन्नी इन्नी सामने नहीं आ भी लोग सिलेंडर सिर ते चक्की जांदे ने। ते दूजी गल वेंटीलेटरां दी, उदों ही इन्हां दी जिहड़ी सैकटरी सी उह हुणी तमिलनाडु च भेजी है इन्हां ने डेपूटेशन ते, उह सैकटरी ने उत्थे अनाउंस करिया भी आह जिहड़े वेंटीलेटर ने, सानूं पता इहदे च ना तां ऑक्सीजन मिलण वाला यंत्र है भी किन्नी जा रही है, ना ही ये ऑक्सीजन लाने वाली नाली है, तो ना ही ये इनू सीधा करने वाली जो यंत्र है वह लग्या होया। असी कंपनी को कहने ये तिने लगा दे, यदा मतलब तीन चीज़ा नहीं सी, तिने उरे भी नहीं सी जो उरे भेजे, उरे इन्होंने 200 भेजा वेंटीलेटर। मैनू जोड़ा परचेज अफसर से मैं उन्होंने पूछा भी तुम की कर रहे हो, ला क्यों नहीं रहे, ऊँ तो उन्हें दसना नहीं सी, कहना जी ह्यूमिडिटी फायर नहीं है, असी टेंडर कर रहे हैं, तो 45,000 का आता हूँ, 90 लाख रुपए 200 ह्यूमिडिफायर खरीदा ता जाके इन्होंने लावे। मतलब जब तुम माड़ा माल खरीदना शुरू कर दो, फिर इन्होंने दोष लाया। मैं क्यों कहना, सानू सबनों समझने की लड़ है, ये साढ़े सियासत चाहे अकाली ने, चाहे कांग्रेसी ने, चाहे BJP वाले ने, चाहे कोई आप वाले ने, एक दूजे से दोष लाते हैं, ये रियलिटी नहीं, जिम्मेवारी तो भजन दोष लाते, ये रियलिटी नहीं देखते। हुण रियलिटी की सी, एक महामारी पूरे देश वास्ते सी, वैसे तो दुनिया वास्ते सी, पूरे देश इन्हू इकट्ठे होकर लड़ना सी, इन्हू इकट्ठे होकर नहीं लड़िया गया, पहली गल। दूजी गल, जिन्ना साडे को स्रोत सीगे उन्होंने वरत्या नहीं गया, जिन्हें है भी सीगे। तीजी गल, जिन्ना उन्होंने माड़ी मोटी घाट कमाई सी थोड़े पैसे नाल, चाहे वह अमले की घाट सी, चाहे साजो समान सी, पूरे हो सकती सी, वह करी नहीं गई। चौथा उहदे च इक वितकरा करिया गया, वितकरा यह करिया गया कि जिहड़ियां नॉन BJP स्टेट सी उन्हां नूं पैसे भी घट दित्ते गए, उन्होंने वैक्सीन भी घट दिता गया, तो उन्होंने खिलाफ प्रोपेगेंडा भी करा गया भी इन्होंने तो करोना हैंडल नहीं होंगे। केरला ने सब तो सारी दुनिया च एग्जाम्पल सैट करती थी भी सब तो वधिया हैंडल कराया पहला फेज, उस फेज जाके गडकरी साहब उत्थे केरला से कह के आते हैं भी इन्होंने तो करोना ही नहीं हैंडल करना आता। दूजे पास वैक्सीन की गल, जिवें अज की डेट का 1 जून आून का जो सवेर की रिपोर्ट है, पंजाब के टोटल 54 लाख वैक्सीन आए थे, 1.08 लाख लख खराब हुए, वेस्ट जाती हुई जाती है वैक्सीन के, ये 50,54,000 वैक्सीन इन्होंने लाता। हरियाणा के 58,87,000 वैक्सीन लग चुका, वाधी उन्होंने घट है बिचे वाधी के हिसाब न वंडिया उन्होंने, तो जोड़ा वेस्टेज होया जोड़ा हजे होर पे वो वक्री गल है। इस तरह ही जो मैं देखा उत्तरी भारत जिन्हिया स्टेटा ने, लद्दाख के बहुत ज़्यादा वैक्सीन वाधू दिता है, J&K साढ़े ना वाधू दिता, उन्होंने आबादी है जी 1,22,00,000 की है, तो वैक्सीन उन्होंने दिता 32-33 लाख। उत्तराखंड की आबादी 1 करोड़ की है, उन्होंने वैक्सीन दिता है 29 लाख, तो हिमाचल की आबादी सारी 68,70,000 है, उन्होंने वैक्सीन दिता 24 लाख, तो सानू वैक्सीन दिता 54 लाख, जबकि आबादी साड़ी इन्ह सारिया स्टेटों तो वध है, बल्कि 3-4 रला के भी है, साड़ी 3.77 है, ठीक हो गया। सो इस करके वैक्सीन की वंड च भी पैसे पैसे जिहड़े दिते डिजास्टर मैनेजमेंट फंड चों, दो तरह का डिजास्टर मैनेजमेंट फंड हुंदा, एक सूबाई हुंदा एक केंद्रीय हुंदा, सूबाई फंड चों भी जिहड़ा पैसा दिता गया, केंद्रीय चों तां छड्डो देना ही की सी, उहदे विच भी मध्य प्रदेश नूं जिथे केस घट ने आबादी भी घट है, मध्य प्रदेश नूं तां दिते गए ज़्यादा पैसे 3700 ते कुछ 20 करोड़ रुपया, तो जिहड़ा सी महाराष्ट्र जिथे केस 50 लाख हो गया उत्थे दिता गया 3600 करोड़, इदा ही पंजाब नूं हरियाणे नूं दिता गया 138 करोड़, पंजाब नूं दिता गया 131 करोड़। ये तो पता लगता है कि केंद्र ने कोई भी चीज़ है, एक तो माल कटिया भेजा, दूजी गल पैसे दे विच भी, जां साजो समान दे विच भी, जां फिर असी आ वैक्सीन जिवें मैं कहना इन्हां सारयां च वित कर रहा एक लोगों विरोध की नाज राजनीति का झलना पै मार झलनी पी बिल्कुल चलनी पी है। एक यह बेईमानी है, मैं इनू विरोधी राजनीति नहीं मैं कहंगा, क्योंकि विरोध पंजाब केड़ा उहदी विरोध करता है, गल करो विरोधी पार्टी का राज है, वह कोई विरोध तो है ऐ, हरियाणा केड़ा विरोध नहीं करता इन्हों का, लोगों विरोधी पार्टियां का जिते राज सी वह चलना पाया, क्योंकि पोलीटिकल पार्टियां का किरदार इतने आ गया, अदरवाइज लोग तो सारी पासे विद्रोही भी ने ते सरकार दे नाल भी। हुण दूजा पक्ष मैं इहदे च कहना, दूजा पक्ष इह सरकार ने गरीब आदमियों नाल आम जनता नाल एक धक्का करिया है, क्योंकि उन्होंने मन च इन्होंने आपदे तौर तरीकों राही इनकलूडिंग प्राइम मिनिस्टर मैं जिम्मेवारी ना कहना चाहना, ये पैदा करता भी सरकारी हस्पताल तो है ही कुछ नहीं, बेचारे डर गए लोग भी कि वह जिहड़ा उन्होंने माड़ा मोटा से आसरा से वह भी टुट गया, कोई थोड़ू कह दे भी आ घर तो बदमाश खड़े ने यार थोड़ू फड़ लैन गए तो उत्थे अगला मीह पिंड भेजता जाऊ क्यों, सो रला झूठा पाता। इस तो अगे की कहता
ਵੀ ਜੇ ਕੇਂਦਰ 3 ਲੱਖ ਰੁਪਇਆ ਦਿੰਦਾ ਹੈ ਕਿ ਪੰਜਾਬ ਸਰਕਾਰ ਨੂੰ, ਇਸ ਕਰਕੇ ਪੰਜਾਬ ਝੂਠੇ ਕੇਸ ਕੱਢੀ ਜਾਂਦੀ ਹੈ, ਇਸ ਕਰਕੇ ਲੋਕਾਂ ਨੇ ਟੈਸਟ ਬੰਦ ਕਰਤੇ। ਫਿਰ ਇਹ ਕਹਿ ਦਿੱਤਾ ਗਿਆ ਕਿ ਤਾਂ ਅੰਗ ਕੱਢ ਲੈਂਦੇ ਨੇ ਮਰੀਜ਼ ਦੇ, ਝੂਠ ਪ੍ਰਚਾਰ ਕਰਤਾ। ਜੇ ਦਿੱਲੀ ਦੇ ਵਿੱਚ ਕੋਈ ਬੰਦੇ ਕਹਿੰਦੇ ਪ੍ਰਾਈਮ ਮਿਨਿਸਟਰ ਜਵਾਬ ਦੇਵੇ ਵੈਕਸੀਨ ਕਿਉਂ ਨਹੀਂ ਮਿਲਿਆ, ਜੇ ਯੂਪੀ 'ਚ ਇੱਕ ਬੰਦਾ ਆਪਦੇ ਫੇਸਬੁੱਕ 'ਤੇ ਪਾ ਦਿੰਦਾ ਕਿ ਆਕਸੀਜਨ ਦਾ ਕੋਈ ਸਿਲੰਡਰ ਪ੍ਰਬੰਧ ਕਰ ਦਿਓ, ਉਹਨੂੰ ਤਾਂ ਅੰਦਰ ਕਰ ਦਿੰਦੇ ਨੇ। ਜਿਹੜਾ ਬੰਦਾ ਇਹ ਕਹਿੰਦਾ ਵੀ 3 ਲੱਖ ਇਹ ਆਰਗਨ ਕੱਢੇ ਜਾ ਰਹੇ ਨੇ, ਵੀਡੀਓ ਪਾ ਦਿੰਦਾ ਝੂਠੀ ਮੁਹਾਲੀ ਦੇ ਹਸਪਤਾਲ ਦੀ ਵੀ 5ਵੇਂ ਫਲੋਰ 'ਤੇ ਕੱਢੇ ਜਾ ਰਹੇ, ਉੱਥੇ ਫਲੋਰ 5ਵਾਂ ਹੈ ਹੀ ਨਹੀਂ, ਅਤੇ ਉਹਨੂੰ ਕੁਛ ਨਹੀਂ ਕਿਹਾ ਜਾਂਦਾ। ਸੋ ਇਹ ਰਲੇ ਹੋਏ ਸੀ, ਇਹ ਰਲੇ ਹੋਏ ਸੀ। ਹੁਣ ਵੈਕਸੀਨ ਬਾਰੇ ਇਹ ਪ੍ਰਚਾਰ ਕਰਤਾ ਵੀ ਜੀ ਵੈਕਸੀਨ ਤਾਂ ਤੁਹਾਡੇ ਜੀਨ ਬਦਲ ਦੇਗਾ, ਵੈਕਸੀਨ ਤਾਂ ਤੁਹਾਨੂੰ ਮਾਰ ਦੇਗਾ। ਡਾਕਟਰ ਸਾਹਿਬ ਇਹ ਵੀ ਅਫਵਾਹ ਹੈ ਕਿ ਵੈਕਸੀਨ ਨਪੁੰਸਕ ਬਣਾ ਰਿਹਾ, ਇਹ ਵੀ ਜੀਨ ਬਦਲ ਦੇਗਾ ਜਿਹੜਾ ਮੈਂ ਕਹਿੰਦਾ ਵੀ ਨਪੁੰਸਕ ਬਣਾ ਦੇਗਾ। ਇਹ ਪ੍ਰਚਾਰ ਕਰਤਾ, ਲੋਕ ਵੈਕਸੀਨ ਤੋਂ ਡਰ ਗਏ। ਜਿਹੜੇ ਏਰੀਏ 'ਚ ਮਾਲਵੇ 'ਚ ਇਹਨਾਂ ਦਾ ਜ਼ਿਆਦਾ ਜ਼ੋਰ ਹੈ, ਕਿਉਂਕਿ ਉੱਥੇ ਇਹਨਾਂ ਦਾ ਖੇਤੀ ਵਿਰਾਸਤ ਮਿਸ਼ਨ ਹੋਰ ਇੱਦਾਂ ਦੇ ਬੈਠੇ ਨੇ, ਉਹ ਪ੍ਰਚਾਰ ਕਰ ਰਹੇ ਨੇ ਸਾਰਾ। ਬਾਬਾ ਰਾਮਦੇਵ ਤੋਂ ਪ੍ਰਚਾਰ ਕਰਾਤਾ, ਹੁਣ ਆਕਸੀਜਨ ਜਦ ਇਹਨਾਂ ਨੂੰ ਮਿਲੀ ਨਹੀਂ, ਇਹਨਾਂ ਦੀ ਬੇਇੱਜ਼ਤੀ ਹੋ ਰਹੀ ਸੀ। ਲਾਸ਼ਾਂ ਗੰਗਾ ਦੇ ਵਿੱਚ, ਸ਼ਵੇ ਨਹੀਂ ਗੰਗਾ, ਉਹ ਜਦ ਗੀਤ ਇੰਨਾ ਪਾਪੂਲਰ ਹੋ ਗਿਆ ਕਿ ਸ਼ਬ ਸਾਰੇ ਦਿਖਦੇ ਸੀ। ਆ ਜਿਹੜਾ ਦੈਨਿਕ ਭਾਸਕਰ ਹੈ ਉਹਨੇ ਪੂਰੀ, ਉਹਦੇ ਰਿਪੋਰਟਰਾਂ ਨੇ 1100 ਕਿਲੋਮੀਟਰ ਘੁੰਮ ਕੇ ਵੀਡੀਓ ਬਣਾ ਕੇ ਦਿਖਾਤਾ ਵੀ 2000 ਸ਼ਬਦਾਂ ਤੁਰਿਆ ਫਿਰਦਾ ਹੈ, ਕੁੱਤੇ ਕਿਉਂ ਖਾ ਰਹੇ ਨੇ, ਇਹਦੇ ਕਫਨ ਲਾਹੇ ਜਾ ਰਹੇ ਨੇ। ਉਦੋਂ ਇਹਨਾਂ ਨੇ ਮੋੜਾ ਦੇਣਾ ਸੀ ਇਮੇਜ ਬਣਾਉਣ ਵਾਸਤੇ। ਲੋਕ ਕਹਿੰਦੇ ਨੇ ਮੋਦੀ ਸਾਹਿਬ ਮੌਤਾਂ 'ਤੇ ਰੋਏ, ਮੋਦੀ ਸਾਹਿਬ 3,37,000 ਮੌਤ 'ਤੇ ਨਹੀਂ ਰੋਏ, ਮੋਦੀ ਸਾਹਿਬ ਦੀ ਛਵੀ ਧੂਮੜ ਹੋ ਰਹੀ ਸੀ ਉਹਦੇ 'ਤੇ ਰੋਏ ਨੇ। ਮੌਤਾਂ ਤਾਂ ਪਹਿਲਾਂ ਵੀ ਹੋਈਆਂ ਸੀ, ਮੌਤਾਂ 'ਤੇ ਨਹੀਂ ਰੋਏ। ਉਸੇ ਛਵੀ ਨੂੰ ਠੀਕ ਕਰਨ ਵਾਸਤੇ ਰਾਮਦੇਵ ਤੋਂ ਬਿਆਨ ਦਵਾਇਆ ਵੀ ਆਕਸੀਜਨ ਦੀ ਘਾਟ ਕਰਕੇ ਨਹੀਂ ਮਰੀਜ਼ ਮਰੇ, ਇਹ ਮਰੀਜ਼ ਇਸ ਕਰਕੇ ਨਹੀਂ ਮਰੇ ਵੀ ਵੈਂਟੀਲੇਟਰ ਠੀਕ ਨਹੀਂ ਕੰਮ ਕਰਦੇ ਸੀ, ਇਹ ਤਾਂ ਬਲਕੇ ਆਕਸੀਜਨ ਮਿਲਣ ਕਰਕੇ, ਵੈਂਟੀਲੇਟਰ ਮਿਲਣ ਕਰਕੇ, ਰੈਮਡੇਸਿਵਿਰ ਮਿਲਣ ਕਰਕੇ ਮਰੇ ਨੇ। ਯਾਨੀ ਕਿ ਦਵਾਈਆਂ ਦੀ ਹੋਰ ਦੀ ਜਿਹੜੀ ਘਾਟ ਸੀ ਸਾਰੀ ਖਤਮ, ਉਹਨਾਂ ਕਰਕੇ ਤਾਂ ਕਹਿੰਦੇ ਮਰੀਜ਼ ਮਰ ਰਹੇ ਨੇ। ਫਿਰ ਉੱਥੇ ਜਾ ਕੇ ਕਹਿਣਾ ਇਹ ਬਿਆਨ ਦਵਾਤਾ ਉਦੋਂ, ਇਹ ਬਿਆਨ ਕਿੱਡਾ ਬੇਈਮਾਨੀ ਭਰਿਆ, ਕਿੱਡਾ ਬਿਆਨ ਦੇਸ਼ ਦੇ ਉਲਟਾ ਹੈ, ਕਿੱਡਾ ਸਾਡੇ ਸਿਧਾਂਤ ਸਾਡੇ ਸਿਧਾਂਤ ਦੇਖਿਆ ਸੀ ਵਿਗਿਆਨਕ ਸੋਚ, ਆਰਟੀਕਲ 51 'ਚ ਲਿਖਿਆ ਉਹ ਵਿਗਿਆਨਕ ਸੋਚ ਦੇ ਉਲਟਾ ਹੈ। ਲੋਕਾਂ ਦਾ ਇਹ ਵੀ ਧੋਖਾ ਹੈ, ਕਿਉਂਕਿ ਲੋਕ ਤਾਂ ਵਿਚਾਰੇ ਫਿਰ ਕਾਹਦੇ ਪੀ ਜਾਣਗੇ ਨਾ, ਗਰੋਹੀ ਪੀ ਜਾਣਗੇ, ਉਹਨਾਂ ਦਾ ਫਿਰ ਮਰਨਾ ਹੀ ਹੈ। ਮਾਲਵੇ ਜਿਹੜੀਆਂ ਰੂਰਲ ਏਰੀਏ 'ਚ ਹੁਣ ਸੈਕਿੰਡ ਵੇਵ 'ਚ ਮੌਤਾਂ ਹੋਈਆਂ ਨੇ, ਤੁਸੀਂ ਸੈਕਿੰਡ ਵੇਵ ਦਾ ਸਵਾਲ ਕਰਿਆ, ਬੜਾ ਰਾਈਟ ਸਵਾਲ ਕਰਿਆ, ਬਹੁਤ ਵਧੀਆ ਸਵਾਲ ਹੈ ਇਹ। ਉਹ ਮੌਤਾਂ ਹੋਣ ਦਾ ਕਾਰਨ ਆ ਜਿਹੜਾ ਇਹ ਕਾਤਲ ਨੇ, ਕਿਉਂਕਿ ਲੋਕਾਂ ਨੂੰ ਮਿਸਗਾਈਡ ਕਰਿਆ, ਲੋਕਾਂ ਨੂੰ ਗੁੰਮਰਾਹ ਕਰਿਆ ਇਸ ਗੱਲ 'ਤੇ ਕਿ ਹਸਪਤਾਲਾਂ 'ਚ ਕੁਛ ਨਹੀਂ, ਲੋਕਾਂ ਨੂੰ ਗੁੰਮਰਾਹ ਕਰਿਆ ਕਿ ਗਲੋਏ ਪੀ ਕੇ ਹੋਜੂਗਾ, ਗੋਹਾ ਮਲ ਕੇ ਹੋਜੂਗਾ, ਗਊ ਮੂਤਰ ਪੀ ਕੇ ਠੀਕ ਹੋਜੂਗਾ, ਅਤੇ ਆਪਣੀ ਇਮਿਊਨਿਟੀ ਤਕੜੀ ਕਰ ਲਓ, ਫਲਾਣੀ ਫਲ ਖਾ ਕੇ ਹੋਜੂਗਾ, ਜਦਕਿ ਉਹਨਾਂ ਦੀ ਕੋਈ ਭੂਮਿਕਾ ਨਹੀਂ ਹੈ। ਭੂਮਿਕਾ ਇਹ ਹੈ ਕਿ ਜਾਂ ਤਾਂ ਇਮਿਊਨਿਟੀ ਠੀਕ ਹੋਊਗੀ ਤੁਹਾਡੀ ਬਿਮਾਰੀ ਹੋਈ ਤੋਂ, ਜੇ ਥੋੜ੍ਹੀ ਮਾਈਲਡ ਹੋਈ, ਜਾਂ ਟੀਕਾ ਲੱਗੇ ਤੋਂ, ਅਤੇ ਦੂਜੀ ਗੱਲ ਤੁਹਾਡੇ ਹੌਸਲੇ ਨਾਲ, ਹਿੰਮਤ ਨਾਲ ਉਹਨੂੰ ਕਾਊਂਟਰ ਕਰਨ 'ਤੇ। 95% ਨੇ ਆਪੇ ਠੀਕ ਹੋ ਜਾਣਾ ਇਹਦੇ 'ਚ, ਜਿਨ੍ਹਾਂ ਨੇ ਆਪੇ ਠੀਕ ਹੋ ਜਾਣਾ ਸੀ ਉਹਨਾਂ ਨੂੰ ਵੀ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਕਹਿੰਦਾ ਵੀ ਹਸਪਤਾਲ ਚੱਲੋ, ਵੀ ਜਿਹੜਾ ਬੰਦਾ ਘਰੇ ਠੀਕ ਹੋ ਸਕਦਾ ਹੈ, ਘਰੇ ਪਿਆ ਹੈ, ਉਹਨੂੰ ਕਿਉਂ ਤੁਸੀਂ ਹਸਪਤਾਲ ਲੈ ਕੇ ਜਾਣਾ? ਸੋ ਉਹਦੇ ਨਾਲ ਕੀ ਹੋਇਆ ਵੀ ਜਿਹੜਾ ਤਾਂ ਅਮੀਰ ਸੀ ਉਹਨੂੰ ਤਾਂ ਮਾਈਨਰ ਤਕਲੀਫ 'ਚ ਹਸਪਤਾਲ 'ਚ ਬੈੱਡ ਪਹਿਲਾਂ ਮਿਲ ਗਿਆ, ਬਾਅਦ 'ਚ ਤਾਂ ਉਹਨਾਂ ਨੂੰ ਵੀ ਨਹੀਂ ਮਿਲੇ, ਅਤੇ ਜਿਹੜਾ ਗਰੀਬ ਸੀ ਉਹ ਜਿਹੜਾ ਅਤਿ ਤੰਗ ਸੀ ਉਹਨੂੰ ਵੀ ਨਾ ਬੈੱਡ ਮਿਲਿਆ, ਕਿਉਂਕਿ ਤੁਸੀਂ ਰੌਲਾ ਹੀ ਇੱਦਾਂ ਦਾ ਪਾਤਾ, ਪ੍ਰਾਇਰਟੀ ਤੁਸੀਂ ਰੱਖੀ ਨਹੀਂ ਵੀ ਕਿਹਨੂੰ ਅਸੀਂ। ਹਾਲਾਂਕਿ ਡਾਕਟਰੀ 'ਚ ਹਮੇਸ਼ਾ ਇਹ ਪ੍ਰਾਇਰਟੀ ਹੁੰਦੀ ਹੈ, ਸੜਕੋਂ ਐਮਰਜੈਂਸੀ ਮਰੀਜ਼ ਆਉਂਦੇ ਨੇ, ਅਸੀਂ ਦੇਖਦੇ ਵੀ ਕਿਹੜਾ ਜ਼ਿਆਦਾ ਸੀਰੀਅਸ ਹੈ, ਸਾਡੀ ਜਜਮੈਂਟ ਗਲਤ ਹੋ ਸਕਦੀ ਹੈ, ਪਰ ਅਸੀਂ ਦੇਖਦੇ ਹੀ ਹਾਂ ਵੀ ਜਿਹੜਾ ਜ਼ਿਆਦਾ ਸੀਰੀਅਸ ਉਹਨੂੰ ਪਹਿਲਾਂ ਟੈਕਲ ਕਰ ਲਓ, ਜਿਹੜਾ ਘੱਟ ਉਹਨੂੰ ਬਾਅਦ 'ਚ ਕਰ ਲਓ, ਤਰੀਕਾ ਤਾਂ ਇਹੋ ਹੀ ਰਹਿੰਦਾ ਬੰਦੇ ਜਦ ਤੱਕ ਉਹ ਘੱਟ ਨੇ। ਸੋ ਇਹਨਾਂ ਨੇ ਜਿੰਨੇ ਸਾਡੇ ਕੋਲ ਬੈੱਡ ਨੇ, ਜਿੱਡਾ ਸਾਡੇ ਕੋਲ ਸਰਕਾਰੀ ਤੰਤਰ ਹੈ, ਜਿੰਨੇ ਸਾਡੇ ਕੋਲ ਫੀਲਡ ਵਰਕਰ ਨੇ, ਤੁਸੀਂ ਮੰਨੋਗੇ ਸਾਰੀ ਦੁਨੀਆ 'ਚ ਜੇ ਸਭ ਤੋਂ ਤਕੜਾ ਸਰਕਾਰੀ ਸਿਸਟਮ ਹੈ ਕੋਈ ਸਿਹਤ ਦਾ, ਉਹ ਇੰਡੀਆ 'ਚ ਹੈ। ਇੰਡੀਆ ਦੇ ਹਰ ਜੰਗਲ 'ਚ, ਹਰ ਸਮੁੰਦਰ ਦੇ ਕਿਨਾਰੇ 'ਤੇ, ਹਰ ਪਹਾੜ 'ਤੇ, ਹਰ ਰੇਗਿਸਤਾਨ 'ਚ, ਹਰ ਪਿੰਡ 'ਚ, ਹਰ ਛੋਟੇ ਮੋਟੇ ਉਹ ਝੌਂਪੜੀ 'ਚ, ਉੱਥੇ ਸਾਡੇ ਆਸ਼ਾ ਹੈ, ਹਰ ਜਗ੍ਹਾ 'ਤੇ ਆਸ਼ਾ ਹੈ, ਸਾਡੀ ANM ਹੈ, ਉਹਨਾਂ ਦੇ ਰਾਹੀਂ ਤੁਸੀਂ ਸਰਵੇ ਕਰਾ ਲਓ। ਪੰਜਾਬ ਨੇ ਕਰਾਇਆ ਹੀ ਹੈ, ਪੰਜਾਬ ਨੇ 2 ਵਾਰੀ ਸਰਵੇ ਕਰਾਇਆ। ਪੰਜਾਬ ਦੇ ਵਿੱਚ ਕੇਸਾਂ ਦੀ ਗਿਣਤੀ ਤੁਸੀਂ ਮੰਨੋਗੇ, ਜਿਵੇਂ ਮੈਂ ਦੱਸਿਆ ਵਿਤਕਰਾ ਤਾਂ ਕਰਿਆ ਟੀਕੇ ਬਾਰੇ ਉਲਟਾ, ਪੰਜਾਬ 'ਚ ਕੇਸਾਂ ਦੀ ਗਿਣਤੀ ਜੇ 10 ਲੱਖ ਦੇ ਪਿੱਛੇ ਕੇਸ ਗਿਣੇ ਜਾਂ 1 ਲੱਖ ਦੇ ਪਿੱਛੇ ਕਿੰਨੇ ਕੇਸ ਨੇ ਕੋਰੋਨਾ ਦੇ ਹੁਣ ਤੱਕ ਵੀ, ਅੱਜ ਵੀ, ਅੱਜ ਦੀ ਡੇਟ 'ਚ ਵੀ, ਲੱਦਾਖ ਨਾਲੋਂ, ਜੰਮੂ ਐਂਡ ਕਸ਼ਮੀਰ ਨਾਲੋਂ, ਹਿਮਾਚਲ ਨਾਲੋਂ, ਹਰਿਆਣੇ ਨਾਲੋਂ, ਉੱਤਰਾਖੰਡ ਨਾਲੋਂ, ਚੰਡੀਗੜ੍ਹ ਨਾਲੋਂ ਘੱਟ ਨੇ ਬਹੁਤ ਜ਼ਿਆਦਾ। ਸਿਰਫ ਮੌਤਾਂ ਜ਼ਿਆਦਾ ਹੋਈਆਂ ਨੇ। ਮੌਤਾਂ ਦਾ ਕਾਰਨ ਕੀ ਹੈ? ਪੰਜਾਬ 'ਚ 65 ਸਾਲ ਤੋਂ ਵੱਧ ਦੀ ਆਬਾਦੀ 8% ਹੈ, ਜਦਕਿ ਬਾਕੀ ਮੁੱਢ 6.5% ਹੈ। ਪੰਜਾਬ ਦੇ ਵਿੱਚ ਕੋਮਾਰਬਿਟੀ ਕਹਿੰਦੇ ਹਾਂ, ਜਿਵੇਂ ਡਾਇਬਿਟੀਜ਼ ਹੈ, ਬਲੱਡ ਪ੍ਰੈਸ਼ਰ ਹੈ, ਹਾਰਟ ਡਿਜ਼ੀਜ਼ ਹੈ, ਸਾਹ ਦੀ ਬਿਮਾਰੀ ਹੈ, ਕਾਲਾ ਪੀਲੀ ਹੈ, ਕੈਂਸਰ ਹੈ, ਇਹ ਬਿਮਾਰੀਆਂ ਪੰਜਾਬ 'ਚ ਜ਼ਿਆਦਾ ਹੋਣ ਕਰਕੇ ਜ਼ਿਆਦਾ ਮੌਤਦਾਰ ਹੈ।
ਤੇ ਤੀਜਾ ਕਾਰਨ ਇਹ ਹੋਇਆ ਜਿਹੜੇ ਮੌਤ ਦਾ ਕਿ ਪੰਜਾਬ 'ਚ ਸਭ ਤੋਂ ਵੱਧ ਪ੍ਰਚਾਰ ਕਰਿਆ ਬੀਜੇਪੀ ਨੇ ਕਿ ਇਹਦਾ ਹਸਪਤਾਲਾਂ 'ਚ ਤੁਹਾਨੂੰ ਮਾਰ ਦੇਣਗੇ, ਤੁਹਾਡੇ ਅੰਗ ਕੱਢ ਲੈਣਗੇ, ਤੁਹਾਨੂੰ ਇਹ ਤਾਂ ਕਰੋਨਾ ਤੋਂ ਕੁਛ ਕਹਿੰਦੇ, ਕਰੋਨਾ ਹੈ ਹੀ ਕੁਛ ਨਹੀਂ। ਜਿਹੜੇ ਬੰਦੇ ਅੱਜ ਕਿਉਂ ਨਹੀਂ ਪੁੱਛਦੇ ਸਰਕਾਰ ਇਹਨਾਂ ਨੂੰ, ਜਿਹੜੇ ਬੰਦੇ ਕਹਿੰਦੇ ਸੀ ਕਰੋਨਾ ਹੈ ਹੀ ਕੁਛ ਨਹੀਂ, ਹੁਣ ਉਹ ਘੜਾ ਰੱਖੀ ਬੈਠੇ ਨੇ ਵੀ ਅਸੀਂ ਇਹਦੇ 'ਚ ਪਾਣੀ ਪਾਇਆ ਹੋਇਆ ਕੋਈ ਜੀ ਜਾਦੂ ਦਾ ਕਿ ਆਓ ਪੀਓ ਤਾਂ ਤੁਹਾਡਾ ਕਰੋਨਾ ਦੂਰ ਹੋਜੂ, ਜੇ ਕਰੋਨਾ ਹੈ ਹੀ ਨਹੀਂ ਫਿਰ ਉਹਦੇ ਵਾਸਤੇ ਪਾਣੀ ਕਿਉਂ ਪਿਲਾਇਆ ਜਾ ਰਿਹਾ ਉਸੇ ਬੰਦੇ ਰਾਹੀਂ। ਡਾਕਟਰ ਸਾਹਿਬ, ਅਗਲਾ ਸਵਾਲ ਇਹ ਹੈ ਕਿ ਵੈਕਸੀਨ ਨੂੰ ਲੈ ਕੇ ਲੋਕਾਂ ਦੇ ਵਿੱਚ ਬੜੇ ਮਤਭੇਦ ਨੇ, ਦੋ ਤਿੰਨ ਤਰ੍ਹਾਂ ਦੇ ਜਿਹੜੇ ਟੀਕੇ ਮਾਰਕੀਟ ਜਾਂ ਹਸਪਤਾਲਾਂ ਚੱਲ ਰਹੇ ਨੇ, ਅਸੀਂ ਤੁਹਾਡੀ ਰਾਏ ਜਾਣਨੀ ਚਾਹਾਂਗੇ ਕਿ ਕਿਹੜਾ ਟੀਕਾ ਜਿਹੜਾ ਲੋਕਾਂ ਨੂੰ ਲਵਾਉਣਾ ਚਾਹੀਦਾ। ਦੇਖੋ ਜਿਹੜੇ ਟੀਕੇ, ਤਿੰਨ ਟੀਕੇ, ਦੋ ਤਿੰਨ ਤਿੰਨ ਟੀਕੇ ਆ ਗਏ ਨੇ ਹੁਣ ਜੀ, ਤੇ ਤੀਜਾ ਤਾਂ ਜਿਹੜਾ ਆਇਆ ਸਪੁਤਨਿਕ ਉਹਦੀ ਤਾਂ ਸਾਰੀ 13 ਲੱਖ ਡੋਜ਼ ਆਈ ਹੈ ਜੀ, ਤੇ ਬਾਕੀ ਜਿਹੜੇ ਟੀਕੇ ਨੇ ਜਿਹੜਾ ਆਪਣਾ ਹੈਗਾ ਕੋਵੈਕਸੀਨ, ਕੋਵੈਕਸੀਨ ਦੀ ਵੀ ਡੋਜ਼ ਸਾਰੀ ਹੋਈ 2 ਕਰੋੜ ਹੈ ਜੀ, ਤੇ ਬਾਕੀ 17-18 ਕਰੋੜ ਡੋਜ਼ ਹੈ ਜਿਹੜੀ ਉਹ ਕੋਵਿਸ਼ੀਲਡ ਦੀ ਹੈ। ਕੋਵਿਸ਼ੀਲਡ ਐਸਟ੍ਰਾਜੈਨਿਕਾ ਨੇ ਤਿਆਰ ਕਰਿਆ ਹੋਇਆ। ਕੋਵਿਸ਼ੀਲਡ ਅਤੇ ਕੋਵੈਕਸੀਨ 'ਚ ਇੱਕ ਫਰਕ ਹੈ, ਦੋ ਤਿੰਨਾਂ ਦੀਆਂ ਦੋ ਦੋ ਡੋਜ਼ ਲਗਾਉਣੀਆਂ ਪੈਂਦੀਆਂ ਨੇ ਜੀ। ਕੋਵਿਸ਼ੀਲਡ ਇਹ ਹੈ ਵੀ ਉਹਦੀ ਪਰਸੈਂਟੇਜ ਜਿਹੜੀ ਹੈ ਪ੍ਰੋਟੈਕਸ਼ਨ ਰੇਟ ਉਹ ਤਕਰੀਬਨ 80% ਦੇ ਲਾਗੇ ਚੱਕ ਗਿਆ। ਜਿਹੜਾ ਕੋਵੈਕਸੀਨ ਦਾ ਉਹਦਾ ਤਕਰੀਬਨ 90% ਕਲੇਮ ਕਰਿਆ ਜਾ ਰਿਹਾ। ਸਾਈਡ ਇਫੈਕਟ ਕੋਵਿਸ਼ੀਲਡ ਦੇ ਥੋੜ੍ਹੇ ਜ਼ਿਆਦਾ ਨੇ, ਬੁਖਾਰ ਬਖੂਰ ਜ਼ਿਆਦਾ ਹੁੰਦਾ ਜੀ, ਪਰ ਉਹਦੇ 'ਚ ਇੱਕ ਗੁਣ ਇਹ ਹੈ ਕਿ ਕੋਵਿਸ਼ੀਲਡ ਜਿਹੜਾ ਉਹ ਇਸ ਤਰੀਕੇ ਨਾਲ ਤਿਆਰ ਕਰਿਆ ਗਿਆ ਕਿ ਉਹ ਵੇਰੀਐਂਟ ਨੂੰ ਵੀ ਉਹ ਰੋਕ ਸਕੇਗਾ, ਜਿਹੜਾ ਕੋਵੈਕਸੀਨ ਹੈ ਉਹ ਵੇਰੀਐਂਟ ਨੂੰ ਨਹੀਂ ਰੋਕ ਸਕੇਗਾ। ਇਸ ਕਰਕੇ ਚੋਇਸ ਆਪਣੀ ਆਪਣੀ ਹੈ ਵੀ ਤੁਸੀਂ ਵੇਰੀਐਂਟ ਨੂੰ ਰੋਕਣ ਵਾਲਾ ਲੈਣਾ ਜਾਂ ਨਹੀਂ ਲੈਣਾ, ਤੁਸੀਂ ਜਾਂ ਥੋੜ੍ਹੀ ਸੌਖਾ ਲੈ ਲੈਣਾ। ਇਸ 'ਤੇ ਕਹਿਣਾ ਇਹ ਬੜਾ ਮੁਸ਼ਕਲ ਰਹਿੰਦਾ ਵੀ ਤੁਸੀਂ ਆਹ ਲਵਾ ਲਓ ਆਹ ਨਾ ਲਵਾ ਲਓ, ਇਹ ਫਿਰ ਆਪਣੀ ਐਰੋਗੈਂਸ ਹੋਏਗੀ। ਦੋਹਾਂ ਦੇ ਬੈਨੀਫਿਟ ਦੱਸ ਦਿਓ, ਲੈਟ ਦੀ ਪੇਸ਼ੈਂਟ ਕਿਉਂ। ਅਤੇ ਡਾਕਟਰ ਸਾਹਿਬ, ਗਰਭਵਤੀ ਮਹਿਲਾਵਾਂ ਲਈ ਟੀਕਾਕਰਨ ਸੁਰੱਖਿਅਤ ਹੈ, ਇਹਦੇ ਵੀ ਬੜੇ ਮਤਭੇਦ ਚੱਲ ਰਹੇ ਨੇ। ਦੇਖੋ ਇਹਦੇ ਤਾਂ ਮਤਭੇਦ ਦਾ ਕੁਐਸਚਨ ਹੀ ਨਹੀਂ ਜੀ, ਗਰਭਵਤੀ ਦੇ ਪਹਿਲੇ 3 ਮਹੀਨਿਆਂ ਦੇ ਵਿੱਚ ਟੀਕਾ ਲਾਉਣਾ ਹੀ ਨਹੀਂ ਚਾਹੀਦਾ, ਨਾ ਕੋਈ ਟੈਸਟ ਹੋਇਆ, ਕਿਉਂਕਿ ਉਹਦੇ 'ਚ ਤਾਂ ਅੰਗ ਬਣਦੇ ਨੇ। ਜੇ ਕਿਤੇ ਉਹ ਵਾਇਰਸ ਅੰਦਰ ਸੀ, ਜੇ ਤਾਂ ਟੀਕੇ ਰਾਹੀਂ ਦਿੰਦੇ ਤਾਂ ਵਾਇਰਸ ਹੀ ਆ, ਅਤੇ ਉਹ ਤਾਂ ਅੰਗ ਹੀ ਨਹੀਂ ਬਣਨਗੇ। ਬੱਚਾ ਲੰਗੜਾ ਡੁੱਡਾ, ਟੱਟੀ ਦਾ ਰਸਤਾ ਨਹੀਂ ਬਣਿਆ, ਪਿਸ਼ਾਬ ਦਾ ਰਸਤਾ ਨਹੀਂ ਬਣਿਆ, ਸਾਹ ਦੀ ਨਾਲ ਨਹੀਂ ਬਣੀ, ਪੇਟ ਖੁੱਲ੍ਹਾ ਰਹੇਗਾ, ਫਿਰ ਤਾਂ ਉਹ ਜਿਹਾ ਪੈਦਾ ਹੋਊਗਾ। ਸੋ ਪਹਿਲੇ 3 ਮਹੀਨੇ ਤਾਂ ਮਤਲਬ ਹੀ ਕੋਈ ਨਹੀਂ, ਅਗਲੇ 6 ਮਹੀਨਿਆਂ ਦਾ ਵੀ ਕੋਈ ਅਜੇ ਟੈਸਟ ਨਹੀਂ ਹੋਇਆ। ਜਦ ਤੱਕ ਤੁਸੀਂ ਟਰਾਇਲ ਨਹੀਂ ਕਰਦੇ, ਇਹ ਹੁਣ ਤਿਆਰ ਨੇ ਉੱਦਾਂ ਹੀ ਲਵਾਉਣ ਨੂੰ ਜਿਵੇਂ ਇਹਨਾਂ ਨੇ 12-16 ਹਫ਼ਤੇ ਕਰਤੇ, ਇਹਦਾ ਕੋਈ ਸਾਇੰਟੀਫਿਕ ਬੇਸਿਸ ਨਹੀਂ। ਸੋ ਸਰਕਾਰ ਵੈਕਸੀਨੇਸ਼ਨ 'ਚ ਵੀ ਪੋਲੀਟੀਕਲ ਡਿਸਕ੍ਰੀਮੀਨੇਸ਼ਨ ਵਿਤਕਰੇਬਾਜੀ ਅਤੇ ਮਨ ਮਰਜ਼ੀ, ਪੋਲੀਟੀਕਲ ਐਕਸੀਜੈਂਸੀ ਜੋ ਇਹਨਾਂ ਨੂੰ ਪੋਲੀਟੀਕਲੀ ਸੂਟ ਕਰਦਾ ਉਹ ਕਰ ਰਹੇ ਨੇ, ਇਹ ਵਿਗਿਆਨ ਨੂੰ ਅੱਖੋਂ ਪਰੋਖੇ ਕਰ ਰਹੇ ਨੇ। ਸੋ ਨਾ ਤਾਂ ਗਰਭਵਤੀ ਔਰਤਾਂ ਨੂੰ ਟੀਕਾ ਲਵਾਉਣਾ ਚਾਹੀਦਾ ਜੇ, ਅਤੇ ਨਾ ਹੀ ਜਿਹੜੇ ਹੈਗੇ ਨੇ ਜਿਨ੍ਹਾਂ ਨੂੰ ਐਲਰਜੀ ਵਾਰ ਵਾਰ ਹੁੰਦੀ ਹੈ ਉਹਨਾਂ ਨੂੰ ਨਹੀਂ ਲਗਾਉਣਾ ਚਾਹੀਦਾ, ਜਿਨ੍ਹਾਂ ਨੂੰ ਪਹਿਲੇ ਟੀਕੇ ਨਾਲ ਰਿਐਕਸ਼ਨ ਹੋ ਜੇ ਉਹਨਾਂ ਨੂੰ ਵੀ ਨਹੀਂ ਲਗਾਉਣਾ ਚਾਹੀਦਾ। ਬਾਕੀ ਚਾਹੇ ਕਿਸੇ ਨੂੰ ਏਡਜ਼ ਹੈ, ਚਾਹੇ ਕਿਸੇ ਨੂੰ ਡਾਇਬਟੀਜ਼ ਹੈ, ਚਾਹੇ ਕਿਸੇ ਦਾ ਗੁਰਦਾ ਖਰਾਬ ਹੈ, ਚਾਹੇ ਕਿਸੇ ਦਾ ਜਿਗਰ ਖਰਾਬ ਹੈ, ਚਾਹੇ ਕਿਸੇ ਦਾ ਸਾਹ ਚੜ੍ਹਦਾ ਹੈ, ਚਾਹੇ ਕਿਸੇ ਨੂੰ ਟੀ ਵੀ ਹੈ, ਚਾਹੇ ਕਿਸੇ ਨੂੰ ਕਾਲਾ ਪੀਲੀ ਹੈ, ਚਾਹੇ ਕਿਸੇ ਨੂੰ ਕੈਂਸਰ ਹੈ, ਉਹਨਾਂ ਨੂੰ ਲਵਾਉਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਵੱਧ ਖਤਰਾ ਹੈ ਬਿਮਾਰੀ ਦਾ। ਡਾਕਟਰ ਸਾਹਿਬ, ਤੁਸੀਂ ਇਸ ਬਿਮਾਰੀ ਦੇ ਵਿੱਚ ਉੱਭਰੇ ਹੋ, ਤੁਹਾਨੂੰ ਵੀ ਕਰੋਨਾ ਹੋਇਆ ਸੀ, ਤੁਹਾਡੇ ਆਪਣੇ ਨਿੱਜੀ ਜਿਹੜੇ ਤਜਰਬੇ ਨੇ ਉਹ ਕਿੱਦਾਂ ਦੇ ਰਹੇ ਇਸ ਬਿਮਾਰੀ ਨੂੰ ਲੈ ਕੇ? ਦੇਖੋ ਮੇਰਾ ਤਾਂ ਇਹ ਹੈ ਵੀ ਮੈਂ ਆਪਦਾ ਡਾਇਗਨੋਸਿਸ ਆਪ ਹੀ ਕਰ ਰਿਹਾ ਜੀ ਕਿ ਵੀ ਮੈਨੂੰ ਇਹ ਕਰੋਨਾ ਹੋ ਗਿਆ, ਅਤੇ ਮੈਂ ਫਿਰ 32 ਸੈਕਟਰ ਗਿਆ ਜੀ, ਉਹਨਾਂ ਨੇ ਮੇਰਾ ਟੈਸਟ ਕਰਿਆ ਫਟਾਫਟ, ਰੈਪਿਡ ਟੈਸਟ ਤਾਂ ਨੈਗੇਟਿਵ ਆਇਆ, ਬਾਕੀ ਬਾਇਓਕੈਮਿਸਟਰੀ ਮੈਂ ਕਰਾ ਲਈ, ਅਤੇ ਜਿਹੜਾ RT-PCR ਸੀ ਉਹ ਦੂਜੇ ਦਿਨ ਪੋਜ਼ੀਟਿਵ ਆ ਗਿਆ। ਦੂਜੇ ਦਿਨ ਫਿਰ ਮੈਂ CT scan ਵੀ ਕਰਾ ਲਿਆ ਆਪਦਾ, ਕਿਉਂਕਿ ਕਈ ਦਿਨ ਤੋਂ ਚੱਲ ਰਿਹਾ ਸੀ, ਅਤੇ ਮੇਰੀ ਆਕਸੀਜਨ ਘੱਟਦੀ ਸੀ, ਇਸ ਕਰਕੇ ਮੈਂ ਫੈਸਲਾ ਕਰਿਆ 88 'ਤੇ ਆ ਜਾਂਦੀ ਸੀ ਕਿ ਵੀ ਮੈਂ PGI 'ਚ ਦਾਖਲ ਹੋ ਜਾਣਾ। ਉੱਥੇ ਮੈਂ ਦਾਖਲ ਹੋਇਆ, ਉਹਦੇ ਵਿੱਚ ਦਵਾਈ ਤੋਂ ਕੋਈ ਦੇਣੀ ਨਹੀਂ ਸੀ ਉਹਨਾਂ ਨੇ, ਕਿਉਂਕਿ ਮੇਰਾ ਤਾਂ ਨੋਰਮਲ ਚੱਲਦਾ ਸੀ, ਆਕਸੀਜਨ ਵਾਸਤੇ ਮੈਂ ਗਿਆ ਸੀ। ਆਕਸੀਜਨ ਮੈਂ ਉਲਟਾ ਡੇਟ ਕੇ ਲੰਬੇ ਸਾਹ ਲੈ ਕੇ ਉਹਨਾਂ, ਕਿਉਂਕਿ ਫੇਫੜੇ ਦਾ ਜਿਹੜਾ ਪਿਛਲਾ ਪਾਸਾ ਹੈ ਉਹ ਜ਼ਿਆਦਾ ਖੁੱਲ੍ਹ ਜਾਂਦਾ, ਉਹ 2% ਉਹਦੇ ਨਾਲ ਵੱਧ ਜਾਂਦੇ, ਮੇਰੀ 90 ਤੋਂ ਫਿਰ ਘੱਟ ਨਹੀਂ ਦਿੱਤੀ ਮੈਂ। ਅਤੇ ਜੇ ਹਸਪਤਾਲ ਤੁਸੀਂ ਪਿਓ 90 ਤੋਂ ਨਹੀਂ ਕੱਢਦੀ ਫਿਰ ਤੁਸੀਂ ਸੇਫ ਹੋ, ਕਿਉਂਕਿ ਲੱਗ ਤਾਂ ਜਾਊਗੀ ਉਹਦੀ ਜੇ ਲੋੜ ਪਈ। ਅਤੇ ਦੂਜਾ ਉਹਦੇ ਵਿੱਚ ਕੀ ਹੋਇਆ, ਉੱਥੇ ਮੇਰਾ ਇਹ ਵੀ ਤਜਰਬਾ ਹੋਇਆ ਕਿ ਜਿਹੜੇ ਉੱਥੇ ਆਮ ਤੌਰ 'ਤੇ ਲੋਕਾਂ ਦਾ ਵਿਚਾਰ ਹੁੰਦਾ ਵੀ ਸਟਾਫ ਨਰਸਾਂ ਕੰਮ ਨਹੀਂ ਕਰਦੀਆਂ ਜੀ, ਕਲਾਸ 4 ਕੰਮ ਨਹੀਂ, ਉੱਥੇ ਜਿਹੜੇ ਕਲਾਸ 4 ਸੀਗੇ, ਜਿਹੜੀਆਂ ਸਟਾਫ ਨਰਸਾਂ ਸੀ, ਜਿਹੜਾ ਡਾਇਟ ਵੰਡਣ ਵਾਲਾ ਸੀ, ਮੈਂ ਕਹਿੰਦਾ ਤੁਹਾਡਾ ਰਿਸ਼ਤੇਦਾਰ, ਤੁਹਾਡਾ ਘਰ ਵਾਲਾ, ਤੁਹਾਡੀ ਘਰ ਵਾਲੀ, ਤੁਹਾਡਾ ਭੈਣ ਭਾਈ ਉਹ ਕੁਛ ਨਹੀਂ ਕਰ ਸਕਦਾ ਜੋ ਮਰੀਜ਼ਾਂ ਵਾਸਤੇ ਉਹ ਕਰਦੇ ਸੀ। ਉਹਨਾਂ ਨੂੰ ਜ਼ਰਾ ਵੀ ਝਿਜਕ ਨਹੀਂ ਸੀ, ਕੋਈ ਗਿਰ ਗਿਆ ਉਹਨੂੰ ਚੁੱਕ ਕੇ ਪਾ ਰਹੇ ਨੇ, ਕੋਈ ਨਹੀਂ ਵੀ ਐਂ ਦੂਰੋਂ ਦੂਰੋਂ ਨਾ, 10-10 ਵਾਰੀ ਉਹ ਦੇਖਦੇ ਸੀ। ਪਰ ਸਭ ਤੋਂ ਵੱਡਾ ਨਲਾਇਕੀ ਕੀ ਹੈ, ਬਾਥਰੂਮ ਉੱਥੇ 3x5 ਫੁੱਟ ਦਾ ਹੈ, ਆ ਮੈਂ RTA 'ਚ ਮੰਗਿਆ, ਉਹ ਚੱਕ ਕੇ ਜਿਹੜੇ ਘਰਾਂ ਦੇ ਬਾਥਰੂਮ ਹੁੰਦੇ ਨੇ, ਸਕੂਲਾਂ ਦੇ ਬਾਥਰੂਮ ਹੁੰਦੇ ਨੇ ਨਾ, ਉਹਦੀ ਭੇਜ 'ਚ ਵੀ ਆਹ ਨੋਰਮ ਨੇ ਜੀ CPWD ਦੇ,
ਮੈਂ ਝੂਠ ਵੀ ਕਿੰਨਾ ਬੋਲਦੇ ਨੇ ਸੀ ਬੀ ਡਬਲਯੂ ਕਹਿੰਦੇ ਆ ਨਾਰਮ ਨੇ ਇੱਥੇ ਇੰਨੇ ਇੰਨੇ ਸਾਈਜ਼ ਬਾਥਰੂਮ ਉਹ ਲਿਖਿਆ ਹੀ ਇਹ ਹੈ ਵੀ ਐਜੂਕੇਸ਼ਨ ਇੰਸਟੀਟਿਊਟ ਕਿਉਂਕਿ ਪੀ ਜੀ ਨੂੰ ਕਹਿ ਦਿਉ ਲਿਖਿਆ ਬਣਾਇਆ ਹਸਤਾ ਵਾਲਾ ਕਹਿ ਦਿਉ ਐਜੂਕੇਸ਼ਨ ਇੰਸਟੀਟਿਊਸ਼ਨ ਫਿਰ ਬਣਨਾ ਤਾਂ ਤਰੀਕਾ ਹੀ ਹੈ ਨਾ ਜਦਕਿ ਉੱਥੇ ਤਾਂ ਵੀਲ ਚੇਅਰ ਅੰਦਰ ਜਾਣ ਚਾਹੀਦੀ ਹਸਪਤਾਲ ਦੇ ਤਾਂ ਨੋਰਮ ਹੀ ਹੋਰ ਨੇ ਉਹ ਨੋਰਮ ਨਹੀਂ ਭੇਜੇ ਜਾਣ ਕੇ ਇੱਦਾਂ ਹੀ ਉੱਥੇ ਮੇਰੇ ਸਾਰੀਆਂ ਵੀਲ ਚੇਅਰ ਟੁੱਟੀਆਂ ਹੋਈਆਂ ਨੇ ਚੂਹੇ ਫਿਰਦੇ ਨੇ ਹੱਥ ਤਾਂ ਉਹਨੂੰ ਕੋਈ ਨਾ ਸਾਬਣ ਹੈ ਨਾ ਸੈਨੀਟਾਈਜ਼ਰ ਤੁਸੀਂ ਰੋਜ਼ ਜਦ ਫੋਨ ਕਰਦੇ ਆ ਸਾਬਣ ਆਪਣੇ ਹੱਥ ਧੋਏ ਉਹ ਕਹੇ ਨਾ ਵੇਸਟ ਕਰੋ ਉੱਥੇ ਤਾਂ ਪੀ ਜੀ ਆਈ ਦੇ ਵਿੱਚ ਨਵਾਂ ਬਣੇ ਵਾਰਡ ਕੋਵਿਡ ਸਪੈਸ਼ਲ ਵਾਰਡ ਦੇ ਵਿੱਚ ਨਾ ਸੈਨੀਟੇਸ਼ਨ ਸੈਨੀਟਾਈਜ਼ਰ ਹੈ ਨਾ ਸਾਬਣ ਹੱਥ ਧੋਣ ਫਿਰ ਪ੍ਰਬੰਧਾਂ ਦੀ ਘਾਟ ਬਿਲਕੁਲ ਬੁਰੀ ਤਰ੍ਹਾਂ ਔਰ ਉਤਲਿਆਂ ਦੀ ਕੋਈ ਚਿੰਤਾ ਹੀ ਨਹੀਂ ਉਹਨਾਂ ਨੂੰ ਪਤਾ ਲੱਗ ਗਿਆ ਮੈਂ ਇੱਕ ਗੱਲ ਬੇਨਤੀ ਕਰਾਂਗਾ ਸਾਰੇ ਦਰਸ਼ਕਾਂ ਵਾਸਤੇ ਵੀ ਹੈ ਤੁਹਾਡੇ ਵਾਸਤੇ ਵੀ ਹੈ ਇਸ ਚੈਨਲ ਦੇ ਰਾਹੀਂ ਮੰਨ ਲਓ ਤੁਸੀਂ ਮੇਰੇ ਧਿਆਨ 'ਚ ਲੈ ਸੀ ਵੀ ਆਹ ਤੁਸੀਂ ਡਾਕਟਰ ਸਾਹਿਬ ਗਲਤੀ ਕਰ ਗਏ ਮੈਂ ਘੱਟੋ ਘੱਟ ਇਹ ਤਾਂ ਤੁਹਾਨੂੰ ਕਹਾਂ ਹਾਂ ਜੀ ਹੋ ਗਈ ਹੈ ਕੋਈ ਨਹੀਂ ਅੱਗੇ ਤੋਂ ਧਿਆਨ ਰੱਖਾਂਗੇ ਅਤੇ ਕਿਉਂਕਿ ਫਿਰ ਜਿਵੇਂ ਧਿਆਨ ਰੱਖਣਾ ਤਾਂ ਕਹਾਂਗਾ ਮੈਂ ਕਹਿੰਦਾ ਉਹਨਾਂ ਨੇ ਤਾਂ ਰਿਸਪੋਂਸਿਬਿਲਟੀ ਕਰੀ ਉਹਨਾਂ ਨੇ ਇਹ ਤੱਕ ਨਹੀਂ ਕਿਹਾ ਵੀ ਠੀਕ ਹੈ ਇਹ ਗੱਲ ਤੁਸੀਂ ਸਾਡੇ ਧਿਆਨ 'ਚ ਲਿਆਤੀ ਹੁਣ ਅਸੀਂ ਇਹਨੂੰ ਠੀਕ ਕਰ ਦਾਂਗੇ ਇੱਥੇ ਤੱਕ ਵੀ ਕਿਸੇ ਦੀ ਹਿੰਮਤ ਨਹੀਂ ਹੈ ਮੈਂ ਹਰਸ਼ ਵਰਧਨ ਜੀ ਨੂੰ ਵੀ ਚਿੱਠੀ ਲਿਖੀ ਹੈ ਉਹਨਾਂ ਦੇ ਟਵਿੱਟਰ 'ਤੇ ਵੀ ਪਾਇਆ ਉਹਦਾ ਵੀ ਕੋਈ ਜਵਾਬ ਨਹੀਂ ਆਇਆ ਡਾਕਟਰ ਸਾਹਿਬ ਜਿਹੜੀ ਫਲੈਂਗ ਬਲੈਕ ਫੰਗਸ ਦੀ ਬਿਮਾਰੀ ਇਹਨੂੰ ਆਪਾਂ ਕਾਲੀ ਉੱਲੀ ਕਹਿ ਸਕਦੇ ਹਾਂ ਇਹ ਕਰੋਨਾ ਦੇ ਵਿੱਚ ਉਪਜੀ ਕੋਈ ਬਿਮਾਰੀ ਆ ਜਾਏ ਕੋਈ ਅਲੱਗ ਤੋਂ ਆ ਗਈ ਦੇਖੋ ਉੱਲੀਆਂ ਸਰੀਰ 'ਤੇ ਲੱਗਦੀਆਂ ਰਹਿੰਦੀਆਂ ਨੇ ਜੀ ਪਹਿਲੀ ਗੱਲ ਉੱਲੀ ਕਾਲੀ ਅਤੇ ਚਿੱਟੀ ਤੁਸੀਂ ਆਹ ਹੁਣ ਸਾਉਣ ਭਾਦੋਂ ਦਾ ਮਹੀਨਾ ਆਉਣਾ ਜਿਹੜੇ ਪਿੰਡਾਂ 'ਚ ਰਹਿਣ ਵਾਲੇ ਨੇ ਮੈਨੂੰ ਪਤਾ ਤੁਹਾਡੀ ਬੈਕਗਰਾਊਂਡ ਕੀ ਹੈ ਉਹਨੂੰ ਪਤਾ ਰੂੜੀਆਂ ਅਤੇ ਖੁੰਬਾਂ 'ਚ ਤਾਂ ਚਿੱਟੀ ਚਿੱਟੀਆਂ ਲੱਗ ਮੈਂ ਪਿੰਡਾਂ ਦੀਆਂ ਉਹ ਜਿਹਨੂੰ ਪੱਦ ਵੇੜਾ ਕਹਿੰਦੇ ਨੇ ਉਹ ਛੱਤਰੀ ਜੀ ਹੁੰਦੀ ਉਹ ਕਾਲੀ ਹੁੰਦੀ ਹੈ ਇਹ ਉੱਲੀ ਹੈ ਇਹ ਸਾਰੀਆਂ ਉੱਡੀਆਂ ਨੇ ਆਪਣੇ ਚਾਰ 'ਤੇ ਉੱਡੀ ਲੱਗ ਜਾਂਦੀ ਹੈ ਬਿਲਕੁਲ ਰੋਟੀ 'ਤੇ ਲੱਗ ਜਾਂਦੀ ਹੈ ਉਹ ਹਰੀ ਕਾਲੀ ਪੀਲੀ ਚਿੱਟੀ ਕੋਈ ਵੀ ਹੋ ਸਕਦੀ ਲੱਗ ਜਾਂਦੇ ਡੱਬਿਆਂ 'ਤੇ ਹਾਂ ਠੀਕ ਹੈ ਫਰੂਟ 'ਤੇ ਵੀ ਲੱਗ ਜਾਂਦੀ ਹੈ ਉਹੀ ਉੱਡੀ ਹੈ ਇਹ ਉੱਡੀਆਂ ਸਰੀਰ ਦੇ ਬਾਹਰ ਆਮ ਹੀ ਲੱਗਦੀਆਂ ਨੇ ਇਹ ਅੰਦਰ ਵੀ ਲੱਗਦੀਆਂ ਨੇ ਅੰਦਰ ਉੱਡੀਆਂ ਲੱਗਣ ਨਾਲ ਦੁਨੀਆਂ 'ਚ 1,500,000 ਮੌਤ ਹੁੰਦੀ ਹੈ ਹਰ ਸਾਲ ਪਹਿਲਾਂ ਹੀ ਕਰੋਨਾ ਤੋਂ ਪਹਿਲਾਂ ਹੀ ਪੰਜਾਬ ਦੀ ਜੇ ਮੈਂ ਗੱਲ ਕਰਾਂ ਇਸ ਰੀਜਨ ਦੀ ਜਿੱਥੇ ਆਪਾਂ ਚੰਡੀਗੜ੍ਹ 'ਚ ਖੜ੍ਹੇ ਹਾਂ ਚੰਡੀਗੜ੍ਹ 'ਚ 2019 'ਚ 45 ਕੇਸ ਆਏ ਸੀ ਪੀ ਜੀ ਆਈ 'ਚ 2020 'ਚ 61 ਆਏ ਨੇ ਜੇ 19 'ਚ ਤਾਂ ਕੋਈ ਕਰੋਨਾ ਨਹੀਂ ਸੀ ਨਾ ਉਦੋਂ ਵੀ ਇਹੀ ਬਲੈਕ ਫੰਗਸ ਸੀ ਸੋ ਫੰਗਸ ਨਵੀਂ ਨਹੀਂ ਹੈ ਇਹ ਕਰੋਨਾ ਦੇ ਵਿੱਚ ਕਿਉਂਕਿ ਵੈਂਟੀਲੇਟਰ ਸੈਕਿੰਡ ਵੇਵ 'ਚ ਖਾਸ ਕਰਕੇ ਵੈਂਟੀਲੇਟਰ 'ਤੇ ਜ਼ਿਆਦਾ ਜਾਣਾ ਪਿਆ ਜ਼ਿਆਦਾ ਆਕਸੀਜਨ ਦੇਣੀ ਪਈ ਜ਼ਿਆਦਾ ਸਟੀਰੋਇਡ ਦੇਣੇ ਪਏ ਉਹਦੇ ਨਾਲ ਇਹਦਾ ਰੇਟ ਵੱਧ ਗਿਆ ਥੋੜ੍ਹਾ ਜਿਹਾ ਰੇਟ ਵਧਣ ਕਰਕੇ ਪਰ ਇਹ ਜਿਹੜਾ ਜੇ ਇਹਨੂੰ ਦੂਜਾ ਪਾਸਾ ਦੇਖੋ ਤੁਸੀਂ ਫੰਗਸ ਕਿੱਥੋਂ ਸ਼ੁਰੂ ਹੋਈ ਕਾਲਾ ਫੰਗਸ ਦਾ ਰੌਲਾ ਕਿੱਥੋਂ ਪਿਆ ਰੌਲਾ ਪਿਆ 1 ਮਈ ਤੋਂ ਬਾਅਦ ਉਹੀ ਧੂਮਲ ਛਵੀ ਤੋਂ ਮੈਂ ਦੱਸੂੰਗਾ ਕਿਵੇਂ ਉਹ ਸ਼ੁਰੂ ਹੋਈ ਗੁਜਰਾਤ ਤੋਂ ਉਹ ਬਿਹਾਰ ਤੋਂ ਬਿਹਾਰ ਨਹੀਂ ਕਿਹਾ ਹੁਣ ਵਾਈਟ ਫੰਗਸ ਆ ਗਈ ਗੁਜਰਾਤ ਬਿਹਾਰ ਮੱਧ ਪ੍ਰਦੇਸ਼ ਹਰਿਆਣਾ ਹਿਮਾਚਲ ਉੱਤਰਾਖੰਡ ਯੂਪੀ ਇਹਨਾਂ 'ਚ ਹੀ ਕਾਲੀ ਫੰਗਸ ਦੇ ਕੇਸ ਜ਼ਿਆਦਾ ਕਿਉਂ ਹੋਏ ਬਾਕੀ ਸੂਬਿਆਂ 'ਚ ਕਿਉਂ ਨਹੀਂ ਹੋਏ ਟੋਟਲ ਕੇਸ 11,717 ਹੋਈ ਸੀ ਪਿੱਛੇ 25 ਤਰੀਕ ਤੱਕ 25 ਤਰੀਕ ਤੱਕ 11,717 ਕੇਸ ਬਲੈਕ ਫੰਗਸ ਦੇ 1 ਤੋਂ 25 ਮਈ ਤੱਕ ਅਤੇ 300 ਮੌਤਾਂ ਸਿਰਫ ਉਹਦੇ ਨਾਲ ਘਾਟ ਪਾਤਾ ਦੁਨੀਆਂ 'ਚ ਪਰ ਉਸੇ 1 ਤਰੀਕ ਤੋਂ 25 ਤਰੀਕ ਤੱਕ 80,300 ਤੋਂ ਉੱਪਰ ਵੱਧ ਕੇਸ ਹੋ ਗਏ ਸੀ ਕਰੋਨਾ ਦੇ 80 ਲੱਖ ਅਤੇ 1 ਲੱਖ ਦੇ ਕਰੀਬ 99,400 ਕੁਛ ਮੌਤਾਂ ਹੋਈਆਂ ਸੀ ਉਹ ਕਿਸੇ ਨੇ ਦੱਸੀ ਨਹੀਂ ਉਹ ਲੁਕ ਗਈਆਂ ਨਾ 300 ਮੌਤਾਂ ਦੇ ਪਿੱਛੇ ਲੁਕੋਤੀ 99,000 ਮੌਤ 1 ਲੱਖ ਮੌਤ 1100 ਕੇਸਾਂ ਦੇ ਪਿੱਛੇ 11,000 ਦੇ ਪਿੱਛੇ ਲੁਕੋਤਾ 80 ਲੱਖ ਕੇਸ ਆਹ ਇੱਕ ਚਾਲ ਸੀ ਰੌਲਾ ਪਾ ਦਿਉ ਫੰਗਸ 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 ਲੋਕ ਡਰ ਜਾਣ ਵੀ ਤਾਂ ਪਸੰਦ ਕੀ ਹੋ ਗਿਆ ਕਰੋਨਾ ਨੂੰ ਭੁੱਲ ਜਾਣ ਇਹ ਸਾਡੇ ਇੱਕ ਤਰੀਕਾ ਡਾਕਟਰੀ 'ਚ ਵੀ ਅਸੀਂ ਕਰਦੇ ਹਾਂ ਉਹ ਇਹ ਹੈ ਕਾਊਂਟਰ ਇਰੀਡੈਂਟ ਕਹਿੰਦੇ ਹਾਂ ਵੀ ਜੇ ਤੁਹਾਡੇ ਦਰਦ ਹੋ ਰਿਹਾ ਉਹ ਹੋਰ ਚੀਜ਼ ਇਹੀ ਜੀ ਦਰਦ ਕਰਨ ਵਾਲੀ ਲਾ ਦਿਉ ਕਿ ਪਹਿਲਾਂ ਦਰਦ ਭੁੱਲ ਉਹਦਾ ਦਰਦ ਆ ਸੇਕ ਇਹੀ ਗੱਲ ਹੈ ਜੇ ਅਸੀਂ ਸੇਕ ਦਿੰਦੇ ਹਾਂ ਜਾਂ ਠੰਡੀ ਬਰਫ਼ ਲਾਉਂਦੇ ਹਾਂ ਉਹ ਸੱਚੀ ਮੁੱਚੀ ਕਾਊਂਟਰ ਇਰੀਡੈਂਟ ਨੇ ਸੋ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਤੋਂ ਜਵਾਬ ਮੰਗਿਆ 3 ਹਫ਼ਤਿਆਂ ਦੇ ਵਿੱਚ ਕਿ ਵੈਕਸੀਨੇਸ਼ਨ ਨੂੰ ਲੈ ਕੇ ਤੁਸੀਂ ਸਥਿਤੀ ਸਪਸ਼ਟ ਕਰੋ ਕਿ ਸੂਬਿਆਂ ਨੂੰ ਜਾਂ ਯੂਟੀ ਨੂੰ ਤੁਸੀਂ ਫਰੀ ਲਾਓਗੇ ਜਾਂ ਨਹੀਂ ਲਾਓਗੇ ਤਾਂ ਇਹ ਤਾਂ ਕੇਂਦਰ ਦੀ ਜਿਹੜੀ ਸਥਿਤੀ ਬਣੀ ਹੋਈ ਹੈ ਤੁਸੀਂ ਉਹਨੂੰ ਕਿਵੇਂ ਦੇਖਦੇ ਹੋ ਦੇਖੋ ਕੇਂਦਰ ਦੀ ਸਥਿਤੀ ਬੜੀ ਹਾਸੋਹੀਣੀ ਹੈ ਕਦੀ ਡਿਸਕ੍ਰਿਮੀਨੇਟਰੀ ਨਹੀਂ ਇਹ ਜਿਹੜੇ ਕਾਰਪੋਰੇਟ ਨੇ ਉਹਨਾਂ ਨੂੰ ਮੁਨਾਫੇ ਕਮਾਉਣ ਦੀ ਹੈ ਅੱਜ ਤੱਕ ਪੂਰੇ ਮੁਲਕ ਦੇ ਵਿੱਚ ਨੈਸ਼ਨਲ ਇਮਿਊਨਾਈਜੇਸ਼ਨ ਪ੍ਰੋਗਰਾਮ ਬਣਿਆ ਰਿਹਾ ਕਦੇ ਵੀ ਕੇਂਦਰੀ ਸਰਕਾਰ ਵੈਕਸੀਨ ਖਰੀਦ ਕੇ ਭੇਜਦੀ ਹੈ ਇਹਨਾਂ ਨੇ ਪਹਿਲਾਂ ਦੱਸਿਆ ਹੀ ਨਹੀਂ ਬਾਅਦ 'ਚ ਇੱਕ ਵਕਤ ਸਟੇਟਾਂ ਨੂੰ ਕਿਤਾਬ ਦਾ ਆਪੇ ਖਰੀਦੋ ਰੇਟ ਕਹਿੰਦੇ 3 ਆਮ ਤੌਰ 'ਤੇ ਅਸੀਂ ਕਹਿੰਦਾ ਵੀ 1 ਬਾਜ਼ਾਰ 2 ਭਾਅ ਨਹੀਂ ਹੋਣੇ ਚਾਹੀਦੇ ਇਹਨਾਂ ਨੇ ਕੰਪਨੀਆਂ ਨੂੰ 3 ਭਾਅ ਦੇ ਤੇ ਵੀ ਤੁਸੀਂ 150 'ਚ ਸਾਨੂੰ ਦੇਣਾ 300 'ਚ ਸਟੇਟਾਂ ਦੇਣਾ ਦੂਜਿਆਂ ਨੂੰ 700 'ਚ ਦੇ ਦਿਉ ਚਾਹੇ ਠੀਕ ਹੋ ਗਿਆ ਹੁਣ ਤਾਂ 1060 'ਚ ਦੇ ਰਹੀ ਹੈ ਉਹੀ ਐਸਟਰਾਜੈਨਿਕਾ ਜੇ 1060 'ਚ ਵਿਕਣਾ ਇੱਕ ਪਾਸੇ ਦੂਜੇ ਸਟੇਟ ਨੂੰ 400 'ਚ ਮਿਲਣਾ ਕੇਂਦਰ ਨੂੰ 150 'ਚ ਮਿਲਣਾ ਇਹਦੀ ਜਾਤੀ ਕੋਈ ਨਹੀਂ ਹੋਣੀ 35,000 ਕਰੋੜ ਰੁਪਈਆ ਉਹ ਕੰਪਨੀਆਂ ਨੂੰ ਦਵਾਤਾ ਇਹਨਾਂ ਨੇ
ਜਿਹੜਾ 35,000 ਕਰੋੜ ਵੈਕਸੀਨ ਵਾਸਤੇ ਰੱਖਿਆ ਸੀ ਉਹਦੇ ਨਾਲ ਸਾਰਾ ਵੈਕਸੀਨ ਲੱਗ ਜਾਣਾ ਸੀ ਇਕੱਠਾ ਖਰੀਦ ਕੇ, ਉਹ ਲਾਇਆ ਨਹੀਂ। ਦੂਜੀ ਗੱਲ, ਜੇ ਤੁਸੀਂ ਮੰਨ ਲਓ ਕੇਂਦਰ ਦੇ ਪੈਸੇ ਜਿਹੜੇ ਨੇ ਸੂਬਿਆਂ ਤੋਂ ਲੈਣੇ ਨੇ, ਇਹ ਵੀ ਮੰਨ ਲਓ, ਪਰ ਵੈਕਸੀਨ ਤਾਂ ਤੁਸੀਂ ਇਕੱਠਾ ਖਰੀਦ ਲਓ ਨਾ ਜੀ। ਜੇ ਤੁਹਾਨੂੰ 150 ਚ ਮਿਲਦਾ ਸੀਟਾਂ ਕਿਉਂ ਆਪਦਾ ਖਰੀਦਾਂ, ਇਹ ਸਵਾਲ ਕੋਈ ਵੀ ਬੰਦਾ ਸੋਚੇ। ਸੋ ਇਹਦਾ ਮਤਲਬ ਬੇਈਮਾਨੀ ਹੈ, ਬੇਈਮਾਨੀ ਨਾਲ ਕੰਪਨੀ ਨੂੰ ਪੈਸੇ ਦਵਾਉਣੇ ਨੇ, ਲੋਕਾਂ ਤੋਂ ਪੈਸੇ ਕਢਾਉਣੇ ਨੇ। ਅਤੇ ਦੂਜੀ ਗੱਲ, ਜਦ ਵੈਕਸੀਨ ਘੱਟ ਗਿਆ, ਪਹਿਲਾਂ ਖਰੀਦਿਆ ਨਹੀਂ, ਫਿਰ ਘੱਟ ਗਿਆ, ਫਿਰ ਉਹਦੇ 'ਤੇ ਹੁਣ ਝੂਠ ਵੱਢੀ ਜਾ ਰਹੇ ਨੇ ਵੀ ਅਸੀਂ ਤਾਂ 1 ਕਰੋੜ ਹਰ ਸਾਲ ਪੈਦਾ ਕਰ ਲਵਾਂਗੇ, ਮਹੀਨੇ ਪੈਦਾ ਕਰ ਲਵਾਂਗੇ। ਅਜੇ ਤਾਂ ਕਹਿੰਦੇ ਵੀ ਪਤਾ ਨਹੀਂ ਅਗਸਤ ਤੋਂ ਸ਼ਾਇਦ ਸ਼ੁਰੂ ਕਰੀਏ, ਪੈਦਾ ਪੂਰਾ ਨਹੀਂ ਹੋਣਾ। ਜੇ ਮੈਂ ਇਹ ਗਿਣਾ ਵੀ ਜਿੰਨਿਆਂ ਨੂੰ ਵੈਕਸੀਨ ਲੱਗਣਾ ਚਾਹੀਦਾ, ਆਪਾਂ ਮੰਨ ਲਓ ਵੀ 10 ਸਾਲ ਤੋਂ ਉੱਪਰ ਨੂੰ ਲਾਉਣਾ, ਤਾਂ 120 ਕਰੋੜ ਦੀ ਵਾਧੀ ਹੈ। 240 ਕਰੋੜ ਡੋਜ਼ ਚਾਹੀਦੀ ਹੈ, ਜਿਹੜੀ ਵੇਸਟੇਜ ਪਾ ਕੇ ਉਹ 250 ਕਰੋੜ ਡੋਜ਼ ਚਾਹੀਦੀ ਹੈ। 250 ਕਰੋੜ ਡੋਜ਼ ਜੇ ਤੁਸੀਂ ਲਾਉਣੀ ਹੈ ਤਾਂ ਅਜੇ ਤੱਕ ਤੁਸੀਂ 23 ਕਰੋੜ ਡੋਜ਼ਾਂ ਲਾ ਚੁੱਕੇ ਹੋ, ਤਾਂ ਇਹਦਾ ਮਤਲਬ 227 ਕਰੋੜ ਡੋਜ਼ ਹੋਰ ਚਾਹੀਦੀ ਹੈ। ਜੇ 1 ਕਰੋੜ ਵੀ ਰੋਜ਼ ਤਿਆਰ ਕਰ ਲਓ, 1 ਕਰੋੜ, ਜਦਕਿ ਅਜੇ 10 ਲੱਖ ਤਿਆਰ ਹੋ ਰਹੀ ਹੈ, ਜੇ 1 ਕਰੋੜ ਵੀ ਰੋਜ਼ ਤਿਆਰ ਕਰ ਲਓਗੇ ਤਾਂ 227 ਦਿਨ ਤਾਂ ਵੀ ਲੱਗੇ, ਜੇ ਤਿਆਰ ਵੀ ਰੋਜ਼ ਕਰਨੀ ਲਾ ਵੀ ਰੋਜ਼ ਦਿੱਤੀ, ਇੰਨਾ ਤਾਂ ਸਾਡੇ ਕੋਲ ਹੈ ਨਹੀਂ। 227 ਦਿਨ ਮੀਨਸ 9 ਮਹੀਨੇ ਤਕਰੀਬਨ। ਡਾਕਟਰ ਸਾਹਿਬ, ਜਾਂਦੇ ਜਾਂਦੇ ਆਖਰੀ ਸਵਾਲ ਆ ਕਿ ਕਹਿੰਦੇ ਨੇ ਵੀ ਹੁਣ 3ਜੀ ਵੇਵ ਵੀ ਆਉਣੀ ਆ ਜਿਹੜੀ ਬੱਚਿਆਂ ਦੇ ਲਈ ਜ਼ਿਆਦਾ ਖਤਰਨਾਕ ਆ, ਇੱਕ ਤਾਂ ਸਵਾਲ ਇਹ ਆ, ਇਹਦੇ ਨਾਲ ਹੀ ਮੈਂ ਇੱਕ ਸਵਾਲ ਹੋਰ ਰੱਖਣਾ ਚਾਹੂੰਗਾ ਕਿ ਲੋਕਾਂ ਨੂੰ ਤਿਆਰ ਰਹਿਣਾ ਚਾਹੀਦਾ, ਇਹ ਬਿਮਾਰੀ ਆ ਜਿਹੜੀ ਕਰੋਨਾ ਮਹਾਂਮਾਰੀ ਆ, ਇਹ ਹਰ ਸਾਲ ਦਸਤਕ ਦੇ ਸਕਦੀ ਹੈ ਜਾਂ ਦਿਆ ਕਰੂ ਜੀ? ਦੇਖੋ, ਬਿਮਾਰੀ ਤਾਂ ਦਸਤਕ ਦੇ ਸਕਦੀ, ਜਿਵੇਂ ਜ਼ੁਕਾਮ ਹੁੰਦਾ ਇੱਦਾਂ ਹੀ ਇਹ ਹੁੰਦੀ ਹੈ, ਵਾਇਰਸ ਦੀ ਬਿਮਾਰੀ ਹੈ, ਅਤੇ ਇਹਦਾ ਪੱਕਾ ਟੀਕਾ ਵੀ ਪੱਕਾ ਨਹੀਂ ਹੈ, ਪਰ ਇਹ ਹਰ ਸਾਲ ਟੀਕਾ ਵੀ ਲਵਾਉਣਾ ਪੈ ਜੇ ਤਾਂ ਵੀ ਕੋਈ ਖਾਸ ਗੱਲ ਨਹੀਂ, ਵੀ ਜੇ ਬਿਮਾਰੀ ਹੋਣੀ ਨਹੀਂ, ਹੌਲੀ ਹੌਲੀ ਇਹ ਕੁਦਰਤੀ ਸਰਕਲ ਹੁੰਦੇ ਨੇ ਬਿਮਾਰੀ ਦੇ, ਐਪੀਡੈਮਿਕਸ ਦੇ, ਉਹ ਸਰਕਲ ਦੇ ਵਿੱਚ ਆਪ ਹੀ ਖਤਮ ਹੋ ਜਾਂਦੀਆਂ ਨੇ, ਅਤੇ ਉਸ ਤਰੀਕੇ ਨਾਲ ਇਹ ਆਪੇ ਖਤਮ ਹੋਊਗੀ, ਦੂਜੇ ਟੀਕੇ ਨਾਲ ਖਤਮ ਹੋਊਗੀ। ਤੀਜੀ ਜਿਹੜੀ 3ਜੀ ਵੇਵ ਦੀ ਗੱਲ ਆਪਾਂ ਕਰਦੇ ਹਾਂ, ਵੇਵ ਉਹਨਾਂ ਚਿਰ ਤਾਂ ਆਉਂਦੀਆਂ ਹੀ ਰਹਿਣੀਆਂ ਨੇ ਜਿੰਨਾ ਚਿਰ ਟੀਕਾਕਰਨ ਨਹੀਂ ਹੁੰਦਾ, ਇਹਦਾ ਹਰ ਟੀਕਾ ਕਰਨਾ, ਟੀਕਾਕਰਨੇ ਕਰ ਨਹੀਂ ਸਕਣੇ, ਇਹਨਾਂ ਨੇ 1.5 ਸਾਲ 2 ਸਾਲ ਤਾਂ ਲੱਗ ਹੀ ਜਾਣੇ ਨੇ, ਪੱਕੀ ਗੱਲ ਹੀ ਹੈ। ਇਹ ਸਭ ਡਰਾਮੇਬਾਜ਼ੀ ਕਰਦੇ ਨੇ ਕਿਉਂਕਿ ਇਹ ਹਿਸਾਬ ਹੀ ਨਹੀਂ ਲਾਉਂਦੇ। ਤੁਸੀਂ ਮੇਰੀ ਇੰਟਰਵਿਊ ਲਾਉਣੀ ਹੈ, ਜੇ ਤੁਸੀਂ ਆਪਦਾ ਹਿਸਾਬ ਹੀ ਨਹੀਂ ਲਾਉਂਦੇ ਵੀ ਕਿੰਨਾ ਟਾਈਮ ਲੱਗੂ ਇਹਦੇ 'ਚ, ਫਿਰ ਤੁਹਾਨੂੰ ਕੀ ਪਤਾ ਲੱਗੂ ਤੁਹਾਡਾ ਮਾਈਕ ਚੱਲਦਾ ਨਹੀਂ ਚੱਲਦਾ, ਤੁਸੀਂ ਉਹੀ ਕਹਿੰਦਾ ਜੇ ਮੈਂ ਇੰਟਰਵਿਊ ਕਰ ਲਵਾਂਗਾ ਜੀ, ਹੋ ਜਾਏਗੀ ਜੀ ਕੋਈ ਗੱਲ ਨਹੀਂ। ਸੋ ਇਸੇ ਤਰ੍ਹਾਂ ਇਹ ਕਰਦੇ ਨੇ, ਇਹ ਸੁਪਰੀਮ ਕੋਰਟ ਨੂੰ ਵੀ ਇਹਨਾਂ ਨੇ ਰਾਹ ਨਹੀਂ ਦੇਣਾ, ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਕਿਉਂਕਿ ਗਲਤ ਇਹਨਾਂ ਨੂੰ ਗਲਤ ਫਾਈਲ ਕਰਨ 'ਚ ਵੀ ਕੋਈ ਝਿਜਕ ਨਹੀਂ ਹੈ। ਇਹ ਕਦੇ ਨਹੀਂ ਦੱਸਣਗੇ ਕਿ ਅਸੀਂ ਤਿਆਰ ਕਿੱਥੋਂ ਕਰਾਂਗੇ ਵੈਕਸੀਨ, ਤੁਸੀਂ 1.5 ਸਾਲ ਤੱਕ ਤਿਆਰ ਨਹੀਂ ਕਰਿਆ, ਜਦ ਤੁਹਾਡਾ ਤਿਆਰ ਹੋਣਾ ਸ਼ੁਰੂ ਹੋ ਗਿਆ ਤੁਸੀਂ ਬਾਹਰ ਵੇਚਣਾ ਸ਼ੁਰੂ ਕਰਤਾ, ਫਿਰ ਤੁਸੀਂ ਕਿਹਾ ਨਹੀਂ ਜੀ ਸਾਡੇ ਤਾਂ ਪ੍ਰੀ ਕੰਟਰੈਕਟ ਸੀਗਾ, ਫਿਰ ਹੁਣ ਪ੍ਰੀ ਕੰਟਰੈਕਟ ਕਿੱਥੇ ਗਿਆ, ਹੁਣ ਬੰਦ ਕਿਵੇਂ ਕਰਤਾ, ਇਹਦਾ ਮਤਲਬ ਪ੍ਰੀ ਕੰਟਰੈਕਟ ਕੋਈ ਜ਼ਰੂਰੀ ਨਹੀਂ ਸੀ। ਸੋ ਜਦ ਸਰਕਾਰਾਂ ਖੁਦ ਝੂਠ ਬੋਲਣ ਲੱਗ ਜਾਣ, ਹੁਕਮਰਾਨ ਸੁਪਰੀਮ ਕੋਰਟ ਤੱਕ ਨੂੰ ਗੁੰਮਰਾਹ ਕਰਨ ਲੱਗ ਜਾਣ, ਲੋਕਾਂ ਨੂੰ ਗੁੰਮਰਾਹ ਕਰਨ ਲੱਗ ਜਾਣ, ਆਪਦੇ ਆਪ ਨੂੰ, ਮੈਂ ਤਾਂ ਕਹਾਂਗਾ ਆਪਦੇ ਆਪ ਨਾਲ ਵੀ ਝੂਠ ਬੋਲ ਰਹੇ ਨੇ, ਅੰਦਰੋਂ ਤਾਂ ਪਤਾ ਹੀ ਹੈ ਨਾ ਵੀ ਝੂਠ ਬੋਲਦੇ ਹਾਂ, ਫਿਰ ਉਹ ਮੁਲਕ ਬਚਦੇ ਨਹੀਂ ਹੁੰਦੇ। ਅੱਜ ਸਾਡਾ ਮੁਲਕ ਉਹਨਾਂ ਹੱਥਾਂ 'ਚ ਹੈ ਜਿਹੜੇ ਮੁਲਕ ਦੇ ਹੁਕਮਰਾਨਾਂ ਕੋਲ ਇੰਨੀ ਹਿੰਮਤ ਨਹੀਂ ਕਹਿੰਦੀ ਵੀ ਹਾਂ ਸਾਤੋਂ ਗਲਤੀ ਹੋ ਗਈ ਪਰ ਹੁਣ ਅਸੀਂ ਠੀਕ ਕਰ ਦਾਂਗੇ, ਇਹ ਹਿੰਮਤ ਹੈ ਨਹੀਂ। ਸੋ ਮੈਨੂੰ ਇਹ ਲੱਗਦਾ ਵੀ ਸੁਪਰੀਮ ਕੋਰਟ ਨੇ ਬੇਸ਼ੱਕ ਪੁੱਛਿਆ, ਅੱਜ ਜਿਹੜੇ 12 ਤੋਂ 16 ਹਫ਼ਤੇ ਕਰੇ ਨੇ, ਪੂਰੀ ਦੁਨੀਆ 'ਚ ਕੋਈ ਸਾਇੰਟਿਫਿਕ ਸਟੱਡੀ ਨਹੀਂ ਇਹਦੀ, ਸਿਰਫ ਇੱਕ ਸਪੇਨ ਨੇ ਜਿਹੜੇ 50 ਸਾਲ ਤੋਂ ਘੱਟ ਨੇ ਉਹਨਾਂ ਵਾਸਤੇ ਕਰਿਆ ਕਿ 16 ਹਫ਼ਤੇ ਚਲਾ ਲਓ। ਇਹਨਾਂ ਨੇ ਪਹਿਲਾਂ ਤਾਂ WHO ਦੀ 12 ਹਫ਼ਤੇ ਵਾਲੀ ਵੀ ਰਾਏ ਨਹੀਂ ਮੰਨੀ, ਅਸੀਂ ਤਾਂ 8 ਹਫ਼ਤੇ 'ਤੇ ਲਾਵਾਂਗੇ, ਹੁਣ 16 ਕਹਿੰਦਾ ਕਿਉਂਕਿ ਵੈਕਸੀਨ ਹੈ ਨਹੀਂ। ਇਹ ਸਾਰੇ ਟਾਲ ਮਟੋਲ ਨੇ, ਜੇ ਤੁਸੀਂ ਸਾਇੰਸ ਦੇ ਫੈਸਲੇ ਆਪਦੀ ਪੋਲੀਟੀਕਲ ਐਕਸੀਜੈਂਸੀ ਨਾਲ ਕਰੋਗੇ ਤਾਂ ਫਿਰ ਹੋਣੇ ਹੋਣਾ। ਡਾਕਟਰ ਸਾਹਿਬ, ਇੰਨੀ ਕੀਮਤੀ ਜਾਣਕਾਰੀ ਅਤੇ ਵਕਤ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ ਜੀ, ਬਹੁਤ ਬਹੁਤ। ਇਹ ਸੀਗੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਪਿਆਰੇ ਲਾਲ ਗਰਗ ਜੀ। ਉਹਨਾਂ ਨੇ ਸਾਫ਼ ਕੀਤਾ ਕਿ ਜਿਹੜੀਆਂ ਗਰਭਵਤੀ ਮਹਿਲਾਵਾਂ ਨੇ ਉਹਨਾਂ ਨੂੰ ਫਿਲਹਾਲ ਜਿਹੜਾ ਅਜੇ ਟੀਕਾ ਲਵਾਉਣ ਦੀ ਕੋਈ ਜ਼ਰੂਰਤ ਨਹੀਂ ਆ, ਅਤੇ ਬਾਕੀ ਲੋਕਾਂ ਨੂੰ ਪ੍ਰਬੰਧਾਂ 'ਤੇ ਸਵਾਲ ਉਠਾਉਣੇ ਚਾਹੀਦੇ ਨੇ, ਨਾ ਕਿ ਉੱਥੇ ਕੰਮ ਕਰਦੇ ਸਟਾਫ ਦੇ ਉੱਤੇ, ਕਿਉਂਕਿ ਉਹ ਕਹਿੰਦੇ ਨੇ ਵੀ ਪ੍ਰਬੰਧ ਨੇ ਜਿਹੜੇ ਉਹ PGI ਤੱਕ ਦੇ ਵੀ ਮਾੜੇ ਪ੍ਰਬੰਧ ਨੇ। ਉਹਨਾਂ ਨੇ RTE ਵੀ ਪਾਈ ਸੀ ਕਿ ਉੱਥੇ ਬਾਥਰੂਮ ਬਹੁਤ ਛੋਟੇ ਨੇ ਅਤੇ ਉੱਥੇ ਜਿਹੜੀ ਸਾਬਣ ਵਗੈਰਾ ਕੁਛ ਵੀ ਹੱਥ ਸਾਫ਼ ਕਰਨ ਦੇ ਜਿਹੜੇ ਉਪਕਰਨ ਹੋਣੇ ਚਾਹੀਦੇ ਨੇ, ਸਮੱਗਰੀ ਹੋਣੀ ਚਾਹੀਦੀ ਆ, ਉਹ ਨਹੀਂ ਸੀਗੀ। ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਆਪਣੀਆਂ ਜਿਹੜੀਆਂ ਸਰਕਾਰਾਂ ਨੇ ਉੱਥੇ ਦੇ ਹੈਲਥ ਸਿਸਟਮ 'ਤੇ ਸਵਾਲ ਕਰਨੇ ਜਾਂ ਸਵਾਲ ਖੜ੍ਹੇ ਕਰਨੇ ਜ਼ਰੂਰੀ ਹੋ ਗਿਆ। ਸੋ ਬਾਕੀ ਖਬਰਾਂ ਦੇ ਲਈ ਜੁੜੇ ਰਹੋ ਪ੍ਰਵਾਸੀ TV ਦੇ ਨਾਲ। ਮੈਂ ਸਫ਼ਰ, ਕੈਮਰਾਮੈਨ ਸੋਨੂ ਜਾਂਸਲਾਂ ਦੇ ਨਾਲ ਚੰਡੀਗੜ੍ਹ ਤੋਂ। ਪਲੀਜ਼ ਸਬਸਕ੍ਰਾਈਬ ਪ੍ਰਵਾਸੀ TV ਐਂਡ ਪ੍ਰੈਸ ਦ ਬੈਲ ਆਈਕਨ।